तस्वीरां जलालाबाद हल्के दे पिंड कोटूवाला तो सामने आईयां ने जिथे एक औरत दे समान दी भन तोड़ कर उसनू घर तो बाहर सुट्टिया गया। दस दईए कि आरोप हन कि पैसों दे लैण देण दे चलदियां इह सारा विवाद होया। इस दे विच मौके ते पहुंची पुलिस दे वल्लों दो लोगों नू काबू किया गया। दस दईए कि तस्वीरां सामने आईयां जिस दे विच एक औरत दा घर दे विचों समान बाहर सुट्टिया गया अते नाल ही उस दे नाल मार कुटाई की गई है। पुलिस की हाजरी दे विच भी लोग एक दूसरे दे हथों पाई हुंदे दिखाई दिते ने, जिस तों बाद पुलिस दे वल्लों कार्रवाई करदे हुए दो लोगों नू काबू कर लिया गया। इत्थे दस दईए कि एक घर का आरोप है कि उसने पैसे उधारे दिते सी अते दूसरे धिर का आरोप है कि उसने कोई भी पैसा नहीं लिया अते उस दे नाल नजायज तौर पर धक्का किया जा रहा है। फिलहाल मौके पर पहुंची पुलिस के वालों दो लोगों को हिरासत के विच लिया गया। ਰਜਿਸਟਰੀ ਤੁਹਾਡੇ ਨਾਮ ਤੇ ਹਾਂ ਸਾਡੇ ਨਾਮ ਦੇ ਗਏ ਔਰ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਵੀ ਪਹੁੰਚਿਆ ਇੱਥੇ ਸਾਨੂੰ ਉਹਨਾਂ ਦੀ ਸੀ ਬਾਹਰ ਨਿਕਲੋ ਸੁਣ ਤਾਂ ਨਹੀਂ ਦੇਣੀ ਸਾਡੇ ਤਾਂ ਆਏਗੀ ਤਾਂ ਨਹੀਂ ਆਏਗੀ ਨਹੀਂ ਬਸ ਲਾਲ ਕੀ ਲਾਲ ਕੀ ਪੁੰਦਰ ਤੁਹਾਨੂੰ ਕਿੰਨਾ ਉਮਰਾਂ ਦੇ ਰਹਿੰਦੇ ਅਸੀਂ ਤਾਂ ਵਾਧੂ ਸਾਲ ਹੋ ਗਏ ਨੇ ਸਾਡੇ ਵੱਡੇ ਵਡੇਰੇ ਇੱਥੇ ਹੈਗੇ ਸੀ ਤੇ ਤੁਹਾਡੇ ਪਤੀ ਜੀ ਉਹ ਚਾਰ ਛਾਲਰ ਤੇ ਗਏ ਨੇ ਉਹ ਕੰਮ ਤੇ ਗਏ ਹੋਏ ਹਾਂ ਕੰਮ ਤੇ ਛਾਲਰ ਤੇ ਗਏ ਨੇ ਨਹੀਂ ਜਿਨ੍ਹਾਂ ਨੇ ਤੁਹਾਨੂੰ ਜਿਹੜਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਹੈ ਉਹ ਤੁਹਾਡੇ ਕੀ ਲੱਗਦੇ ਆ ਸਾਡੇ ਕੁਝ ਨਹੀਂ ਲੱਗਦੇ ਅੱਗੇ ਸਾਡੇ ਹੁਣ ਧੱਕੇ ਨਾਲ ਵਾਲ ਨਹੀਂ ਥਾਂ ਨਹੀਂ ਉਹ ਕੋਣ ਨੇ ਰਿਸ਼ਤੇਦਾਰ ਚ ਕੋਈ ਰਿਸ਼ਤੇਦਾਰ ਨਹੀਂ ਗਏ ਅੱਗੇ ਸਾਡੀ ਧੱਕੇ ਨਾਲ ਥਾਂ ਵਾਲ ਨਹੀਂ ਨੇ ਤੇ ਹੁਣ ਵੀ ਮੈਨੂੰ ਬਾਹਰ ਚੈੱਕ ਤੇ ਕੱਢਾ ਨੇ ਇਹਨਾਂ ਦਾ ਕੀ ਬੰਦਾ ਬੁੜੀ ਨੂੰ ਚੈੱਕ ਤੇ ਬਾਹਰ ਕੱਢਣ ਦਾ ਇਹਨਾਂ ਇੱਕ ਰੋਸ਼ੀ ਇੱਕ ਛਾਮੀ ਇੱਕ ਦੂਜਾ ਕੀ ਉਹ ਹੁਣ ਦਾ ਪੁੱਤਰ छामी ये पूरा मामला की है जनानी है मालक जेड़ा बंदे ने मेहमान जी कड्डा गया वो मालक ने हाँ जी वो मालक ने मेहमान क्यों कड्डा गया मैं इस तरह मैं तो टाणी तरह मैंने तो पता लगता रह गया असि भी इतने चली आ चले गए जाने के आ गए असि सारे जने इतने आके भी रोकया भी तुम ये धक्का ना करो भी सारा हले पंचायत हो बन लगिया कल नी मान लिया कल कहो गे ये खरे सरपंच ने कहते काम कराया जा रहा है असि रोकया इन्हों सारे उथे एक रोक गए जी ठीक है जी वह शोर कराने भी उन्होंने वेख्या सट लगी हुई सी हिस्सा ले लिया पहला ठीक है जी एक पहला ले लिया ने उदो बाद साडू ये भी थां दे दिती ने ठीक है जी हुण पिंड बंदे कोल दिती है तां आपां कहीए भी ठीक है जी मतलब अपने इस चीज का पता नहीं आप इन्ने पढ़े नहीं हुए थे वो आदा कोई वीडियो वूडियो बनाई फिर इन्होंने कहते सबूत है
मामला इस तरह जी अपने काला सिंह जो कहने वो मतलब रह कट्टे सी ते बाकी उन्हें पैसे पूसे कोई नहीं लाया वैसे भी मतलब इन्हें कब्जा किया है ना रेंद रहे पैसे पर सानू नहीं पता दिते ने कि नहीं दिते ने ते वो पता लग गया भी इन्हें काले को पूछा गया इन्हें पैसे इन्हें कोई नहीं लाया ते वैसे मेरे तो भी धक्का कर दे बलो उन्हें आप क्या है ते अगर उन्होंने दीन मान दिया उन्हें पैसे लाए ने कि नहीं उन्होंने ते जड़ा समान जड़ा चक के बाहर फटया गया कटया गया ये किन्ना दे वलो कटया गया ये अपने शाम मेरा ना है शाम उत्तर रोशन से पिंड च पता लगे हथोबखी लड़ाई हुई जी वादा किन्ना दे वालों कीता गया कुछ पता चले वादा सर अपने भी वादे भी गेलो पता नहीं मैं अपने पूरी गल नहीं पूरी घटना का पता है ਤੁਸੀਂ ਬਾਅਦ ਦੇ ਵਿੱਚ ਪਹੁੰਚੇ ਹਾਂਜੀ ਬਾਅਦ ਚ ਪਹੁੰਚੇ ਨੇ ਤਾਂ ਇਹ ਕੀ ਕਹਿਣਾ ਚਾਹਣੇ ਸਾਡੇ ਚੋਰੀ ਹੋਈ ਹੈ ਕੀ ਚੋਰੀ ਹੋਇਆ ਸਾਡਾ ਲੈਪਟਾਪ ਲੈਪਟਾਪ ਚੋਰੀ ਹੋਇਆ ਹਾਂਜੀ ਕਿੰਨਾ ਦੇ ਵੱਲ 25000 ਰੁਪਇਆ ਨਾਲ ਸਮਾਨ ਸਾਡਾ ਜੋ ਵੀ ਹੈਗਾ ਸੀ ਦੂਜੇ ਦਾ ਲੈਪਟਾਪ ਦਾ ਸਾਡਾ ਲੱਖ ਦਾ ਸਮਾਨ ਇਹਨਾਂ ਬੰਦੇ ਕੀਤਾ ਹੈ ਜਿਹੜਾ ਬੰਦਾ ਸਾਡੀ ਕੰਧ ਅੱਜ ਇਹਨਾਂ ਦੇ ਪੱਟ ਤੇ ਤਾਂ ਫੰਗਿਆ ਚਲਾ ਗਿਆ ਹੈ ਛਾਮਾ ਸਿੰਘ ਤੇ ਛਾਮਾ ਸਿੰਘ ਚੰਨਾ ਸਿੰਘ ਠੀਕ ਹੈ ਅੰਗਰੇਜ਼ ਸਿੰਘ ਨਾਲ ਬਲਵਿੰਦਰ ਸਿੰਘ ਇੱਕ ਬਿੰਦਰ ਹੈਗਾ ਏ ਇਸ ਪਿੰਡ ਦਾ ਠੀਕ ਹੈ ਇਹਨਾਂ ਸਾਡੀ ਚੋਰੀ ਕੀਤੀ ਏ ਸਾਡੇ ਅੱਗੇ ਇਸ ਗੱਲ ਨੂੰ ਦੋ ਹਾਲ ਹੋ ਗਏ ਨੇ ਪਰ ਅਸੀਂ ਮਗਰੇ ਇਹਨਾਂ ਚੋਰਾਂ ਦੇ ਅੱਗੇ ਨਹੀਂ ਤੁਹਾਨੂੰ ਕਿਵੇਂ ਪਤਾ ਪੱਕਾ ਵੀ ਇਹਨਾਂ ਨੇ ਚੋਰੀ ਕੀਤੀ ਸਾਨੂੰ ਪੱਕਾ ਪਤਾ ਹੈ ਇਹੋ ਬੰਦਾ ਹੈ ਹੁਣ ਮੈਸੇਜ ਵਿੱਚ ਭੇਜੇ ਨੇ ਮੁੰਡਿਆਂ ਬਣੇ ਅਸਾਂ ਚੋਰ ਹੈ ਅਸੀਂ ਤੁਹਾਡਾ ਸਮਾਨ ਕੱਢਾ ਏ ਠੀਕ ਹੈ ਸਾਨੂੰ ਧਮਕੀਆਂ ਦਿੱਤੀਆਂ ਨੇ ਇਹਨਾਂ ਅੱਗੇ ਪਿੱਛੇ ਜਾ ਤੇ ਸਾਰੇ ਤਾਂ ਇਹ ਆਦੇ ਹੋ ਜਾਂਦੇ ਨੇ ਤੇ ਚੋਰ ਸਾਨੂੰ ਅਸੀਂ ਮੋਬਾਈਲ ਵੀ ਇਹਨਾਂ ਚੋਰਾਂ ਕੋਲੋਂ ਫੜ ਲਿਆ ਅੱਛਾ ਮੋਬਾਈਲ ਮਿਲ ਗਿਆ ਤੁਹਾਨੂੰ ਹਾਂਜੀ ਮਿਲ ਗਿਆ ਇਹਨਾਂ ਕੋਲੋਂ ਮਿਲਿਆ ਇਹਨਾਂ ਕੋਲੋਂ ਮਿਲਿਆ ਹੈ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਵੀਰੋ ਹੈ ਮੇਰੇ ਮੁੰਡੇ ਕੰਮ ਕਰਦੇ ਸੀ ਤੇ ਲੈਪਟਾਪ ਦਾ ਆ ਹਾਰੇ ਪੰਚਾਇਤ ਖੜੀ ਹੈ ਜਿੰਨੇ ਖੜੀ ਕੋਈ ਕਹਿ ਦੇਵੇ ਮੇਰਾ ਜਾਣ ਨਹੀਂ ਹੋਇਆ ਤੇ ਮੈਨੂੰ ਬੇਸ਼ੱਕ ਦੀ ਜਿੰਨੀ ਮਰਜ਼ੀ ਸਾਡੇ ਨਾਲ ਹਾਂਜੀ ਤੇ ਇਹ ਬੰਦੇ ਸਾਡੀ ਨਿਸ਼ਕਾਨ ਕਰਨ ਵਾਲੇ ਗਏ ਨੇ ਹੋਰ ਕੋਈ ਇਨਹਾਦਾ ਕੋਈ ਦੁਸ਼ਮਣ ਨਹੀਂ ਪਿੰਡ ਚ ਕੋਈ ਸਾਦਾ ਕੋਈ ਹੈ ਨਹੀਂ ਇਸੇ ਪਿੰਡ ਚ ਹੀ ਰਹਿੰਦੇ ਆ ਹਾਂਜੀ ਇਹ ਪਿੰਡ ਚ ਜਿਹੜੇ ਹੁਣ ਕਾਰਨ ਕੀਤੀ ਖੜੇ ਨੇ ਠੀਕ ਇਹੋ ਬੰਦੇ ਨੇ ਠੀਕ ਲੱਤ ਵੇੜ ਨੇ ਮੇਰੇ ਕੋਲ ਮੈਂ ਕੱਲੇ ਚੰਨੂ ਨਾਲ ਆਇਆ ਮੈਂ ਮੇਰਾ ਜਗ ਮੰਗਾ ਮੈਂ ਦਵਾਈ ਮੈਂ ਦਵਾਈ ਲੈਣ ਗਿਆ ਚੰਨੂ ਨਾਲ ਦਵਾਈ ਮਿਲ ਕੇ ਕੋਈ ਦਵਾਈ ਨਹੀਂ ਮੇਰੇ ਤੋਂ ਲੱਤ ਤੂੰ ਚੱਕੀ ਵੀ ਰਹਿਣੇ ਆ ਲੱਤ ਵੇੜ ਮੈਂ ਤਾਂ ਕਰਕੇ ਆਈ ਬਿੰਦਰ ਨੇ ਲੈਂਦਾ ਕੋਈ ਤੈਨੂੰ ਬਿੰਦਰ ਨੇ ਬਿੰਦਰ ਨਹੀਂ ਬਿੰਦਰ ਬਣਾ ਲੈ ਕਿਹੜਾ ਪਿੰਡ ਹੈ ਤੁਹਾਡਾ ਕੋਲੇ ਫਲੀਆਂ ਵਾਲਾ ਤੁਹਾਡਾ ਫਲੀਆਂ ਵਾਲਾ ਇੱਥੇ ਕਿੰਨੇ ਬੁਲਾਇਆ ਸੀ ਤੁਹਾਨੂੰ ਇੱਥੇ ਚੰਨੂ ਨਾਲ ਮੈਂ ਦਵਾਈ ਲੈਣ ਰੋੜਾ ਦੀ ਮੰਡੀ ਗਿਆ ਪਹਿਲਾਂ ਸਿੱਧਾ ਫੋਨ ਹਾਂ ਪਹਿਲਾਂ ਰੋੜਾ ਦੀ ਮੰਡੀ ਦਵਾਈ ਲੈਣ ਗਿਆ ਸੀ ਹਾਂ ਉਹਦੇ ਬਾਅਦ ਮੈਂ ਚੰਨੂ ਨਾਲ ਆਇਆ ਠੀਕ ਮੈਨੂੰ ਨਹੀਂ ਲਾਈਟ ਕੋ ਨਹੀਂ ਰਹੀ ਦੱਸ ਮੈਨੂੰ ਬਸ ਲੜਾਈ ਵੀ ਮੈਂ ਤਾਂ ਨਗਰ ਆਇਆ ਹਾਂ ਸਾਹਮਣੇ ਘਰ ਵੈ ਮੈਨੂੰ ਮੈਨੂੰ ਪਤਾ ਨਹੀਂ ਸਲਾਈ ਪੈ ਗਈ ਮੈਂ ਇੱਥੇ ਖੜਾ ਉਸ ਵੀਡੀਓ ਦੀ ਦਵਾਈ ਲੈ ਮੈਂ ਨਾ ਰੋੜਾ ਤੇ ਲੈ ਜਾਂ ਦਵਾਈ ਨੂੰ ਮੇਰੇ ਚੰਨੂ ਕੋ ਦਵਾਈ ਪਈ ਓਏ ਝੂਠ ਨਾ ਮਾਰੋ ਵੀਡੀਓ ਬਣ ਗਈ ਹੈ ਹਾਂਜੀ ਸਰ ਅੱਜ ਜੋ ਮਸਲਾ ਹੋਇਆ ਕੀ ਹੋਇਆ ਜੀ ਅੱਜ ਦੀ ਅਮਰੀਕ ਸਿੰਘ ਏਐਸਆਈ ਨੂੰ ਇੱਕ ਟੈਲੀਫੋਨ ਆਇਆ ਸੀ ਪਿੰਡ ਚ ਕੋਰੋਲਾ ਪੈ ਰਿਹਾ ਕੋਟੂ ਵਾਲੇ ਹਾਂਜੀ ਉੱਥੇ ਅਮਰੀਕ ਸਿੰਘ ਆਇਆ ਸੀ ਇੱਥੇ ਉਹਨਾਂ ਦਾ ਸਮਾਨ ਸਮੂਨ ਚੁੱਕ ਕੇ ਬਾਹਰ ਸੁੱਟਿਆ ਕੰਧਾਂ ਵਗੈਰਾ ਤੋੜੀਆਂ ਉੱਥੇ ਮੌਕੇ ਤੇ ਆ ਕੇ ਹੁਣ ਕਾਰਵਾਈ ਕਰ ਰਿਹਾ ਕੀ ਕਾਰਵਾਈ ਕੀਤੀ ਜਾ ਰਹੀ ਅੱਗੇ ਪਰਚਾ ਦਿੱਤਾ ਕਿੰਨੇ ਲੋਕ ਸੀਗੇ ਜੀ 8-7 ਲੋਕ ਸੀਗੇ ਜੀ ਹਰਾਸਤ ਵੀ ਲਏ ਆ ਕੋਈ ਨਹੀਂ ਅਜੇ ਕੋਈ ਰਹਿ ਇਹ ਤੋਂ ਕਰਦੇ ਇੱਕ ਹਫ਼ਤਾ ਮੈਂ ਕਰਦੇ